ABC ਨੈਟਵਰਕ ਦੇ ਦਰਸ਼ਕਾਂ ਦਾ US ਮੁੱਦਾ ਦੇ ਅੱਜ ਦੇ ਐਪੀਸੋਡ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲਬਾਤ ਜਾਰੀ ਰੱਖ ਰਹੇ ਹਾਂ ਅੱਜ येलो कैब या कैब ऑनर्स के मेडालियन ऑनर्स की बैंक्रप्सी के बारे जिहदे बारे बहुत सारिया गल्लां उठदियां ने गल्लां इत्थों तक उठदियां ने कि लोग सिर्फ वकील नहीं ਜਿਹੜੇ ਮਹੱਲਿਆਂ 'ਚ ਬੈਠੇ ਸਿਆਣੇ ਨੇ ਉਹ ਵੀ ਤੁਹਾਨੂੰ ਸਲਾਹ ਦਿੰਦੇ ਨੇ ਕਿ ਜੀ ਆਪਣਾ ਘਰ ਦੂਜੇ ਨੂੰ ਵੇਚ ਦਿਓ, ਦੂਜੇ ਦਾ ਘਰ ਆਪਦੇ ਕੋਲ ਲੈ ਲਓ ਔਰ ਉਹ ਪੈਸੇ ਨੂੰ ਰਫਾ ਦਫਾ ਕਰ ਦਿਓ ਤਾਂ ਤੁਸੀਂ ਬੈਂਕਰਪਸੀਆਂ ਤੋਂ ਬਚ ਜਾਓਗੇ। पर क्या वो चीज़ां ਤੁਹਾਨੂੰ लॉन्ग टर्म 'ਚ ਬਚਾ ਸਕਦੀਆਂ ਨੇ? क्या ਤੁਸੀਂ ਬੈਂਕਰਪਸੀਆਂ ਤੋਂ ਬਚ ਸਕਦੇ ਹੋ ਜਾਂ ਲੌਂਗ ਟਰਮ ਦੇ ਵਿੱਚ ਤੁਹਾਡਾ ਕਰੀਅਰ ਤੁਹਾਡੀ ਜ਼ਿੰਦਗੀ ਬੈਂਕ ਦੇ ਰੈਕੋਰਡ 'ਚ ਖਰਾਬ ਹੋਣ ਤੋਂ ਬਚਦੀ ਆ? ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਜਾ ਰਹੇ ਹਾਂ ਅੱਜ ਪਿਛਲੇ ਦਿਨ ਦੀ ਚਰਚਾ ਨੂੰ ਕੰਟੀਨਿਊ ਕਰਦੇ ਹੋਏ। ਸਾਡੇ ਵਿਚਕਾਰ ਜਿਹੜੇ ਮਹਿਮਾਨ ਮੌਜੂਦ ਸੀ, ਮਨਮੀਤ ਸਿੰਘ ਅਟਾਰਨੀ ਮੌਜੂਦ ਨੇ ਔਰ ehsanul ਹਬੀਬ ਸਾਹਿਬ ਮੌਜੂਦ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਬੈਂਕਰਪਸੀ ਦੇ ਬਾਰੇ। ਬਸ ਵੀ what I want to know is people have been advising not just the lawyers or professionals, even in community people try to tell the cab owners to go for a fraud, do a cross sales so that ਉਹ ਇੱਕ ਘਰ ਦੂਜੇ ਨੂੰ ਵੇਚ ਕੇ ਰਿਸ਼ਤੇਦਾਰਾਂ ਦੇ ਵਿੱਚ ਕੈਸ਼ ਕਰੋ ਪੈਸਾ ਔਰ ਪੈਸੇ ਨੂੰ ਰਫਾ ਦਫਾ ਕਰ ਦਿਓ। Is it possible to do it? Is it advisable to do it? What happens in the long term? It is definitely not advisable to do it. You should not transfer any property thinking that you are going to hide it from your creditors. Because the creditors will be able to find it. This country is basically is based on different types of searches. They can search anything. They can locate assets in many different ways. There are ways of finding assets. They will be able to find relationship. They will be able to find how did you transfer it, to who you have transferred it, how much money you have received. The court system is very strong here. They can order anyone to provide documents. So it's not like, oh, my bank is not going to give documents to the bank, to the creditor. They will. The bank will give whatever documents the creditor asks for. They can go after anyone to get the documents. To get a subpoena, they have to provide. ਪਰ ਮਨਮੀਤ ਭਾਜੀ ਜਿਹੜੀ ਗੱਲ ਹੁਣ ਕਹਿ ਰਹੇ ਨੇ ਭਾਜੀ, ਜੇ ਉਹਦੇ ਵਿੱਚ ਇਹੋ ਜਿਹੀ ਹਰਕਤ ਹੁੰਦੀ ਹੈ ਸ਼ਰਾਰਤੀ ਲੋਕ ਵੀ ਕਰ ਸਕਦੇ ਨੇ ਜਾਂ ਕੋਈ ਸ਼ਰਾਰਤੀ ਸਮਝਾ ਸਕਦਾ ਹੈ ਕਿਸੇ ਇਮਾਨਦਾਰ ਕੈਬ ਓਨਰ ਨੂੰ ਜਿਹੜਾ ਐਕਚੁਅਲੀ ਖਤਰੇ ਦੇ ਵਿੱਚ ਜਾਂ ਪਰੇਸ਼ਾਨੀ ਦੇ ਵਿੱਚ ਹੈ ਕਿ ਤੂੰ ਵੇਚ ਕੇ ਬੈਂਕ ਦੇ ਵਿੱਚ ਆਏ ਹੋਏ ਕੈਸ਼ ਨੂੰ ਅੱਗੇ ਰਫਾ ਦਫਾ ਕਰ ਦੇ ਤੇ ਫਿਰ ਤੈਨੂੰ ਕੋਈ ਨਹੀਂ ਫੜ ਸਕਦਾ, ਪ੍ਰਾਪਰਟੀ ਵੀ ਵਿਕ ਗਈ ਆ ਤੇਰੇ ਉੱਤੇ, ਹੁਣ ਜਜਮੈਂਟ ਕਨਫੈਸ਼ਨ ਵੀ ਲਾਗੂ ਨਹੀਂ ਰਹਿ ਜਾਣਾ, ਤਾਂ ਉਹ ਬੰਦਾ ਕਿਸ ਹਾਲਾਤ ਦੇ ਵਿੱਚ ਹੈ? ਨਹੀਂ, ਬੜੀ ਗਲਤ ਐਡਵਾਈਸ ਹੈ। ਫਸਟ ਆਫ ਆਲ ਜਿਹੜਾ ਨਾਨ ਲੀਗਲ ਬੰਦਾ ਇੱਦਾਂ ਦੀ ਲੀਗਲ ਐਡਵਾਈਸ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਐਂਡ ਐਜ਼ ਅਟਰਨੀਸ ਅਸੀਂ ਤਾਂ ਬਿਲਕੁਲ ਇੱਦਾਂ ਕਿਸੇ ਨੂੰ ਐਡਵਾਈਸ ਨਹੀਂ ਕਰ ਸਕਦੇ ਕਿ ਤੁਸੀਂ ਆਪਣੇ what happens ਜਿਹੜੇ ਲੋਕ ਕੈਸ਼ ਕਰਕੇ ਕੈਸ਼ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਨਗੇ? I mean the law will catch up with them one day. ਕੱਲ ਨੂੰ ਤੁਸੀਂ ਇਸ ਕੰਟਰੀ ਦੇ ਵਿੱਚ ਰਹਿਣਾ ਹੈ, ਜੇ ਤੁਸੀਂ ਆਪਣੀ ਕੋਈ ਗਰੋਥ ਦੀ ਆਸ ਰੱਖਦੇ ਹੋ ਕਿ ਲਾਈਫ ਦੇ ਵਿੱਚ ਵਧਣਾ ਹੈ, ਕੋਈ ਹੋਰ ਕੱਲ ਨੂੰ ਐਸੈਟਸ ਖਰੀਦਣੇ ਹੈ, ਪ੍ਰਾਪਰਟੀਜ਼ ਲੈਣੀਆਂ, ਉਹਨਾਂ ਨੇ ਮਨੀ ਜਜਮੈਂਟ ਤੇ ਕ੍ਰੈਡੀਟਰ ਨੇ ਲੈ ਲੈਣੀ ਤੁਹਾਡੇ ਖਿਲਾਫ। ਪਰ ਜੋ ਪਹਿਲਾਂ ਬੈਂਕਰਪਸੀ ਲੈ ਚੁੱਕਿਆ ਫਿਰ? ਹਾਂਜੀ, ਪਰ ਜੋ ਪਹਿਲਾਂ ਬੈਂਕਰਪਸੀ ਲੈ ਚੁੱਕਿਆ ਹੈ ਕਹਿ ਕੇ ਕਿ ਮੇਰਾ ਸਭ ਕੁਝ ਖਤਮ ਹੈ। ਨਹੀਂ, ਜੇ ਇੱਕ ਵਾਰੀ ਬੈਂਕਰਪਸੀ 'ਚ ਬੰਦਾ ਡਿਸਚਾਰਜ ਹੋ ਜਾਵੇ ਉਹ ਤੇ ਫਿਰ ਇੱਕ ਅਲਟੀਮੇਟ ਜਿੱਤ ਹੈ ਨਾ ਕਿ ਤੁਸੀਂ ਲਾਅ ਦੇ ਹਿਸਾਬ ਨਾਲ ਚੱਲੇ, ਤੁਸੀਂ ਬੈਂਕਰਪਸੀ ਫਾਈਲ ਕੀਤੀ, ਤੁਹਾਡੀ ਬੈਂਕਰਪਸੀ ਦਾ ਮਤਲਬ ਹੀ ਹੈ ਤੁਹਾਨੂੰ ਫਰੈਸ਼ ਸਟਾਰਟ ਦੇਣਾ। ਹਾਂ, ਪਰ ਫਿਰ ਉਸ ਕੇਸ ਦੇ ਵਿੱਚ ਜਿਹੜਾ ਤੁਸੀਂ ਕੈਸ਼ ਰਫਾ ਦਫਾ ਕੀਤਾ ਉਹ ਥੋੜਾ ਇਲੀਗਲ ਬਣ ਜਾਂਦਾ ਆ। ਰਾਈਟ, ਪਹਿਲੀ ਗੱਲ ਤੇ ਜੇ ਤੁਸੀਂ ਇਹੋ ਜਿਹਾ ਕੁਝ ਕੀਤਾ ਹੈ ਤੁਸੀਂ ਫਾਈਲਿੰਗ ਵਾਸਤੇ ਐਲੀਜੀਬਲ ਹੀ ਨਹੀਂ ਹੈਗੇ। ਰਾਈਟ, ਜੇ ਆਪਣਾ ਜੇ ਤੁਸੀਂ ਉਸ ਪੁਆਇੰਟ ਤੇ ਟੱਚ ਕਰ ਰਹੇ ਹੋ ਕਿ ਕਈ ਲੋਕਾਂ ਨੇ ਆਪਣੇ ਫੰਡਸ ਜਿਹੜੇ ਓਵਰਸੀਜ਼ ਭੇਜ ਦਿੱਤੇ, ਰਾਈਟ, ਇੰਡੀਆ ਪਾਕਿਸਤਾਨ ਭੇਜ ਦਿੱਤੇ ਆ, ਕਹਿ ਤਾਂ ਮੈਂ ਲਾਸ ਵੇਗਸ ਜਾ ਕੇ ਹਾਰ ਗਿਆ ਜੂਏ। ਹਾਂ, ਤੇ ਉਸ ਤੋਂ ਬਾਅਦ ਆਪਣਾ ਉਹਨਾਂ ਦੀ ਤੇ ਐਲੀਜੀਬਿਲਿਟੀ ਹੀ ਨਹੀਂ ਬਣਦੀ, ਰਾਈਟ, ਬੈਂਕਰਪਸੀ ਫਾਈਲ ਕਰਨ ਵਾਸਤੇ। ਕੱਲ ਨੂੰ ਕ੍ਰੈਡੀਟਰ ਨੇ ਤੇ ਆਪਣੇ ਪੈਸੇ ਲੈਣੇ ਆ, ਤੁਹਾਡੇ ਕੋਲ ਨਹੀਂ ਵੀ ਐਸੈਟਸ, ਉਹਨੇ ਤੁਹਾਡੇ ਖਿਲਾਫ ਇੱਕ ਮਨੀ ਜਜਮੈਂਟ ਲੈ ਲੈਣੀ ਹੈ, ਤਾਂ ਉਹ ਲੌਂਗ ਟਰਮ ਸਟੇ ਕਰੇਗੀ। ਮਨੀ ਜਜਮੈਂਟ ਇੱਕ ਤਲਵਾਰ ਹੈ ਜਿਹੜੀ ਹਮੇਸ਼ਾ ਤੁਹਾਡੇ ਸਿਰ ਦੇ ਉੱਤੇ ਲਟਕ ਰਹੀ ਹੈ। ਜਿਵੇਂ ਨਿਊਯਾਰਕ ਦੇ ਵਿੱਚ ਮਨੀ ਜਜਮੈਂਟਸ 20 ਸਾਲ ਵਾਸਤੇ ਵੈਲਿਡ ਹੁੰਦੀਆਂ। ਕੱਲ ਨੂੰ ਕ੍ਰੈਡੀਟਰ ਨੂੰ ਕੁਝ ਪਤਾ ਚੱਲਦਾ ਹੈ ਕਿ ਤੁਸੀਂ ਅਪਸਟੇਟ ਜਾ ਕੇ ਬਫਲੋ 'ਚ ਵੀ ਇੱਕ ਬੜਾ ਵੱਡਾ ਸਾਰਾ ਫਾਰਮ ਖਰੀਦ ਲਿਆ ਤੇ ਉਹ ਮਨੀ ਜਜਮੈਂਟ ਉਹ ਜਾ ਕੇ ਉਹਦੇ ਨਾਲ ਵੀ ਅਟੈਚ ਕਰ ਸਕਦੇ ਨੇ। ਸੋ ਜਿਹੜੀ ਗੱਲ ਕਹੀ ਜਾਂਦੀ ਕਿ ਬੈਂਕਰਪਸੀ ਦੇ 6-7 ਸਾਲਾਂ ਬਾਅਦ ਤੁਸੀਂ ਨਵੇਂ ਸਿਰੋਂ ਕੁਝ ਕਰ ਲਓ, ਉਹ 20 ਸਾਲ ਦੀ ਜਿਹੜਾ ਇਸ਼ੂ ਆ ਤੁਹਾਨੂੰ ਕਰਨ ਨਹੀਂ ਦੇਗਾ। ਨਹੀਂ, ਬੈਂਕਰਪਸੀ ਫਾਈਲ ਕਰ ਲਈ ਫਿਰ ਤੇ ਠੀਕ ਹੈ, ਤੁਹਾਨੂੰ ਫਰੈਸ਼ ਸਟਾਰਟ ਮਿਲ ਗਿਆ, ਪਰ ਜੇ ਤੁਸੀਂ ਇਹੋ ਜਿਹੀਆਂ ਕਰਤੂਤਾਂ ਕੀਤੀਆਂ ਫਿਰ ਤੇ ਤੁਸੀਂ ਬੈਂਕਰਪਸੀ ਫਾਈਲ ਕਰ ਹੀ ਨਹੀਂ ਸਕਦੇ। ਰਾਈਟ, ਜੇ ਤੁਸੀਂ ਪੈਸਾ ਇਦਾਂ। ਓਕੇ, ਸੋ ਆਪਾਂ ਇਹ ਗੱਲਾਂ ਕਰ ਲਈਆਂ ਨੇ ਕਿ ਤੁਸੀਂ ਕਿੱਥੇ ਬੈਂਕਰਪਸੀ ਨਹੀਂ ਕਰ ਸਕਦੇ ਆ, ਜਿਹੜੀ ਨਹੀਂ ਕਰਨੀ ਚਾਹੀਦੀ, ਗਲਤ ਐਡਵਾਈਸ ਕੀ ਆ ਰਹੀ ਆ। ਅੱਛਾ ਵੀ ਆਈ ਵਾਂਟ ਟੂ ਨੋ ਨਾਓ what are the possibilities to actually go for a legal bankruptcy and can you plan for it?
Yes, of course, you can definitely make a plan. There are two different types of... So there's a legal way to go for it? Yes, of course. You can file for bankruptcy. There are definitely legal ways. There are two different bankruptcies people most of the time file. Chapter 7 bankruptcy and Chapter 13 bankruptcy. Chapter 7 is a short-lived bankruptcy. It stays for 3 months where you do not have any asset or where you do not have any equity in your house above $165,000. Then you can do for Chapter 7. Chapter 13 is a reorganization plan, under which you tell the court that I cannot pay $400,000, but I can pay $40,000. And I can pay this money in installments in a period of 5 years, up to 5 years from 3 years. So depending on your monthly income, a lawyer would be able to devise a plan. So you get a period of time to actually start earning first. Right. You work, and then you have to be able to as well work and make payments every month for a certain amount of time. Depending on your circumstances, depending on your house or equity or the transfers you made, a lawyer would be able to advise you what chapter would work best for you. ਮਨਮੀਤ ਭਾਜੀ ਕੋਲ ਡਿਟੇਲ ਚ ਆਉਣ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਚੇਤਾ ਕਰਾਦਾ ਅਸੀਂ ਇਹ ਬੈਂਕਰਪਸੀਆਂ ਦੀ ਗੱਲ ਕਿਉਂ ਸ਼ੁਰੂ ਕੀਤੀ ਹੈ। ਮੋਸਟ ਆਫ ਦ ਮੈਡਾਲੀਅਨ ਆਨਰਸ ਜਿਹੜੇ ਨੇ ਅੱਜ ਦੀ ਡੇਟ ਦੇ ਵਿੱਚ ਨਵੇਂ ਮੈਡਾਲੀਅਨਸ ਨੂੰ ਛੱਡ ਦਿਓ $1 ਮਿਲੀਅਨ ਜਾਂ 7 ਜਾਂ 8 ਲੱਖ ਡਾਲਰ ਦੇ ਲੋਨ ਦੇ ਉੱਤੇ ਮੈਡਾਲੀਅਨ ਖਰੀਦੇ ਗਏ ਸੀਗੇ। ਉਸ ਤੋਂ ਬਾਅਦ ਕਦੇ ਘਰ ਖਰੀਦਣ ਦੇ ਵਾਸਤੇ ਲੋਨ ਗਏ ਆ, ਬੱਚਿਆਂ ਦੀ ਐਜੂਕੇਸ਼ਨ ਵਾਸਤੇ ਰੀਫਾਈਨਾਂਸਿਸ ਹੋਏ ਆ, ਡਬਲ ਜਾਂ ਟ੍ਰਿਪਲ ਲੇਅਰਡ ਲੋਨ ਉਹਨਾਂ ਦੇ ਕੋਲ ਹੈਗੇ ਨੇ। ਔਰ ਅੱਜ ਦੀ ਡੇਟ ਦੇ ਵਿੱਚ ਕਿਉਂਕਿ ਊਬਰ ਲਿਫਟ ਜਾਂ ਹੋਰ ਬਹੁਤ ਸਾਰੀਆਂ ਕੈਬ ਕੰਪਨੀਜ਼ ਆ ਗਈਆਂ ਨੇ ਤਾਂ ਜਿਹੜੇ ਲੋਕ ਹਫਤੇ ਦਾ $1600 ਕਮਾ ਰਹੇ ਸੀ ਇਕੱਲੇ ਕਿਰਾਏ ਤੋਂ ਉਹ ਸ਼ਾਇਦ $400 ਵੀ ਨਹੀਂ ਕਮਾ ਰਹੇ ਤੇ ਉਹਨਾਂ ਦੇ ਬੈਂਕਰਪਸੀਆਂ ਦੇ ਕੰਢੇ ਪਹੁੰਚ ਚੁੱਕੇ ਨੇ ਕਿਉਂਕਿ ਜੇਬ 'ਚ ਪੈਸਾ ਹੀ ਨਹੀਂ ਹੈ ਕਰਜ਼ੇ ਚੁਕਾਉਣ ਦੇ ਵਾਸਤੇ। ਹੁਣ ਬੈਂਕਰਪਸੀਆਂ ਦੇ ਜਿਹੜੇ ਦੋ ਢੰਗ ਨੇ ਉਹਨਾਂ ਦੀ ਥੋੜੀ ਹੋਰ ਡਿਟੇਲ ਮੈਂ ਜ਼ਰੂਰ ਜਾਣਨਾ ਚਾਹੁੰਦਾ। ਚੈਪਟਰ 7 ਤੇ ਚੈਪਟਰ 13 ਦੋਵਾਂ ਨੂੰ ਥੋੜਾ ਜਿਹਾ ਡਿਟੇਲ ਚ। ਹਾਂਜੀ ਬਿਲਕੁਲ। ਚੈਪਟਰ 7 ਬੇਸਿਕਲੀ ਜੇ ਤੁਸੀਂ ਕੋਈ ਐਸੈਟਸ 3 ਮਹੀਨੇ ਦੀ ਗੱਲ ਕਹੀ ਆ ਹਬੀਬ ਸਾਹਿਬ 3 ਮਹੀਨੇ ਦੀ ਗੱਲ ਇਹ ਹੈਗੀ ਕਿ ਉਹ ਇਸ ਟਾਈਮ ਸਪੈਨ ਦੇ ਵਿੱਚ ਉਹ ਬੈਂਕਰਪਸੀ ਕੇਸ ਮੁੱਕ ਜਾਂਦਾ, ਖਤਮ ਹੋ ਜਾਂਦਾ। ਚੈਪਟਰ 7 ਦਾ ਜਿਹੜੀ ਪ੍ਰੋਸੀਡਿੰਗ ਹੈ, ਕੋਰਟ ਪ੍ਰੋਸੀਡਿੰਗ ਹੈ, ਉਹ ਛੋਟੀ ਚੱਲਦੀ ਹੈ। 3 ਮਹੀਨੇ ਤੁਹਾਨੂੰ ਪਤਾ ਲੱਗ ਜਾਂਦਾ ਤੁਸੀਂ ਕਿੱਥੇ ਖੜੇ ਹੋ। ਰਾਈਟ, ਮਤਲਬ ਇੱਕ ਬੈਂਕਰਪਸੀ ਪਟੀਸ਼ਨ ਫਾਈਲ ਕਰਨ ਤੋਂ 3 ਮਹੀਨਿਆਂ ਬਾਅਦ ਹਾਂਜੀ ਤੁਹਾਡਾ ਕੇਸ ਡਿਸਾਈਡ ਹੋ ਜਾਂਦਾ ਕਿ ਅਪਰੂਵ ਹੋ ਰਿਹਾ ਹੈ ਨਹੀਂ ਹੋ ਰਿਹਾ। ਸੋ ਤੁਸੀਂ ਆਪਣਾ ਚੈਪਟਰ 7 ਪਟੀਸ਼ਨ ਫਾਈਲ ਕੀਤੀ, ਅਸੀਂ ਬੈਂਕਰਪਸੀ ਕੋਰਟ 'ਚ ਉਹਨੂੰ ਕਹਿੰਦੇ ਆ 341 ਮੀਟਿੰਗ ਆਫ ਕ੍ਰੈਡੀਟਰਸ। ਸੋ ਇਟਸ ਅ ਸ਼ਾਰਟ ਪੀਰੀਅਡ ਆਫ ਟਾਈਮ ਜਿਹਦੇ ਵਿੱਚ ਤੁਹਾਨੂੰ ਪਤਾ ਚੱਲ ਜਾਂਦਾ ਕਿ ਤੁਹਾਡੀ ਬੈਂਕਰਪਸੀ ਅਪਰੂਵ ਹੋਣੀ ਹੈ ਕਿ ਨਹੀਂ। ਉਹਦੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੋਰ ਨੇ। ਜੇ ਤੁਹਾਡੀ ਸੋ ਉਹ ਕੀ ਨੇ ਐਲੀਜੀਬਿਲਿਟੀ ਕ੍ਰਾਈਟੇਰੀਆ? ਜੇ ਤੁਹਾਡੀ ਘਰ ਦੇ ਵਿੱਚ ਤੁਹਾਡੀ ਜਿਹੜੀ ਇਕੁਇਟੀ ਹੈ ਉਹ 165 ਤੋਂ ਘੱਟ ਹੈ, 165,000 ਤੋਂ ਘੱਟ ਹੈ, ਰਾਈਟ, ਐਂਡ ਪਲੱਸ ਤੁਸੀਂ ਹੋਰ ਸਬਸਟੈਂਸ਼ੀਅਲ ਐਸੈਟਸ ਨਹੀਂ ਓਨ ਕਰਦੇ ਤੇ ਉਹ ਲਾਇਰ ਤੁਹਾਡੇ ਇੰਡੀਵਿਜੂਅਲ ਸਰਕਮਸਟੈਂਸਸ ਸਟੱਡੀ ਕਰਕੇ ਤੁਹਾਨੂੰ ਦੱਸ ਸਕਦਾ ਹੈ ਕਿ ਤੁਸੀਂ ਚੈਪਟਰ 7 ਵਾਸਤੇ ਐਲੀਜੀਬਲ ਹੈਗੇ ਜਾਂ ਨਹੀਂ ਹੈਗੇ। ਤੇ ਕੋਈ ਇਦਾਂ ਦੀ ਵੀ ਲਿਮਿਟ ਹੁੰਦੀ ਕਿ ਕਿੰਨਾ ਕਰਜ਼ਾ ਲਿਆ ਹੋਇਆ ਉਹਦੇ ਤੇ ਜਾਂ ਕਿੰਨਾ ਨਹੀਂ ਲਿਆ ਹੋਇਆ? ਨਹੀਂ, ਮੇਨਲੀ ਐਸੈਟਸ ਦੇ ਰਿਲੇਟਡ ਹੈ। ਅਗਰ ਤੁਹਾਡੀ ਇਕੁਇਟੀ ਤੁਹਾਡੀ ਪ੍ਰਾਪਰਟੀ ਦੇ ਵਿੱਚ ਤੁਹਾਡੀ ਘਰ ਦੇ ਵਿੱਚ 165 ਤੋਂ ਘੱਟ ਹੈ ਤਾਂ ਕੋਈ ਹੋਰ ਐਸੈਟਸ ਨਹੀਂ ਹੈ। ਮੈਨੂੰ ਲੱਗਦਾ ਨਹੀਂ ਕਿ ਨਿਊਯਾਰਕ ਦੇ ਵਿੱਚ ਕੋਈ ਵੀ ਐਸਾ ਘਰ ਬਚਿਆ ਹੋਏਗਾ ਜਿਹੜਾ 165,000 ਤੋਂ ਥੱਲੇ ਦੀ ਵੈਲਿਊ ਰੱਖਦਾ ਹੋਏਗਾ ਇਕੁਇਟੀ ਦੀ। ਹਾਂ, ਘਰ ਭਾਵੇਂ $1 ਮਿਲੀਅਨ ਦਾ ਵੀ ਹੋ ਸਕਦਾ, ਤੁਹਾਡੀ ਵਿੱਚ ਇਕੁਇਟੀ ਕਿੰਨੀ ਹੈ, ਰਾਈਟ, ਕਿ ਤੁਹਾਡੀ ਮਲਕੀਅਤ, ਤੁਹਾਡਾ ਲੋਨ ਕਿੰਨਾ ਪੇਡ ਆਫ ਹੋ ਚੁੱਕਿਆ ਕਿ ਤੇ ਤੁਸੀਂ ਕਿੰਨੇ ਦੇ ਮਾਲਕ ਬਣ ਚੁੱਕੇ ਹੋ, ਰਾਈਟ। ਸੋ ਘਰ ਦੀ ਵੈਲਿਊ ਤੇ ਇਕੁਇਟੀ ਲਾਈਕ ਦੋ ਸੈਪਰੇਟ ਚੀਜ਼ਾਂ ਨੇ। ਚੈਪਟਰ 13 ਜਿਹੜੀ ਦੂਸਰੀ ਬੈਂਕਰਪਸੀ ਹੈ ਉਹਨੂੰ ਅਸੀਂ ਕਹਿੰਦੇ ਆ ਪਲਾਨ ਆਫ ਰੀਆਰਗੇਨਾਈਜੇਸ਼ਨ, ਕਿ ਬੈਂਕਰਪਸੀ ਕੋਰਟ ਦੀ ਮਦਦ ਦੇ ਨਾਲ ਤੁਹਾਡਾ ਜਿਹੜਾ ਲੋਨ ਹੈ ਉਹਨੂੰ ਰੀਆਰਗੇਨਾਈਜ਼ ਕਰਨਾ। ਰੀਆਰਗੇਨਾਈਜ਼ ਕਰਨਾ ਮਤਲਬ ਕੋਰਟ ਦੀ ਅਸਿਸਟੈਂਸ ਦੇ ਨਾਲ ਆਪਣੇ ਕ੍ਰੈਡੀਟਰ ਨੂੰ ਕਨਵਿੰਸ ਕਰਨਾ ਕਿ ਹਾਂ ਇੰਨਾ ਜੇ ਇੰਨੇ ਲੱਖ ਬੈਲੈਂਸ ਹੈ ਤੇ ਇੰਨਾ ਵੇਵ ਆਫ ਕਰ ਦਿੱਤਾ ਜਾਵੇ ਤੇ ਜਿਹੜਾ ਬਾਕੀ ਰਹਿ ਗਿਆ ਤੇ ਉਹਨੂੰ ਅਸੀਂ ਜਨਰਲੀ 5 ਸਾਲ ਦਾ ਪਲਾਨ ਹੁੰਦਾ ਚੈਪਟਰ 13 ਜਿਹੜਾ ਪਲਾਨ ਆਫ ਰੀਆਰਗੇਨਾਈਜੇਸ਼ਨ ਹੁੰਦਾ ਕਿ ਬਾਕੀ ਜਿਹੜੀ ਬਕਾਇਆ ਰਕਮ ਹੈ ਉਹ ਅਸੀਂ 5 ਸਾਲ ਦੇ ਵਿੱਚ ਇੰਨੀ ਪੇਮੈਂਟ ਅਸੀਂ ਹਰ ਮਹੀਨੇ ਦੇਵਾਂਗੇ, ਰਾਈਟ। ਸੋ ਦੇ ਤੁਹਾਨੂੰ ਇੱਕ ਗ੍ਰੇਸ ਪੀਰੀਅਡ ਮਿਲ ਜਾਂਦਾ ਹੈ ਕਮਾਈ ਸ਼ੁਰੂ ਕਰਨ ਦਾ। ਪਰ ਜਿਹੜੀ ਅਸੀਂ ਚੈਪਟਰ 7 ਬੈਂਕਰਪਸੀ ਦੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਮੈਂ ਫਿਰ ਵਾਪਸ ਉੱਥੇ ਆਉਣਾ, ਅਸੀਂ ਜੇ ਇਕੱਲੀ ਇਕੁਇਟੀ ਦੀ ਵੀ ਗੱਲ ਕਰਦੇ ਹਾਂ, ਜਿਹੜੇ ਲੋਕਾਂ ਨੇ 7-8 ਸਾਲ ਪਹਿਲਾਂ ਲੋਨ ਲਏ ਸੀ ਉਹਨਾਂ ਨੇ ਯਕੀਨਨ ਇੱਕ ਲੰਬਾ ਚੌੜਾ ਕੰਮ ਕਰਕੇ ਮਿਹਨਤ ਕਰਕੇ ਕੁਝ ਕਰਜ਼ੇ ਚੁਕਾਏ ਨੇ। ਮੈਨੂੰ ਲੱਗਦਾ ਉਹ ਆਪਣੇ ਹੋਮਸਟੇਡ ਵੈਲਿਊ ਤੋਂ ਉੱਤੇ ਦੇ ਚੁੱਕੇ ਨੇ ਆਲਰੇਡੀ ਇਕੁਇਟੀ ਵੈਲਿਊ, ਤਾਂ ਫਿਰ ਉਹ ਕਿਸ ਹਾਲਾਤ 'ਚ ਖੜਦੇ ਨੇ? So if someone has a
has already paid more than 165,000. So if the equity in his house is more than 165, then basically he's not eligible for Chapter 7. Right. Then we would take a look at the value of the house. Okay. Give and take. Let's say the house is worth 500,000. The mortgage is 300,000. So the equity is now 200,000. And he's already paid about 100,000. Minus 165 equity. Okay. So once you do that, then the difference is 35,000. Am I right? So that 35,000 you pay back in a Chapter 13 plan in a period of 5 years. So your liabilities always above and beyond the homestead value. Right, exactly. Right. Exactly. So usually if we do a Chapter 13 case, we would send the client to an appraiser to appraise the house. And depending on the value of your house, we are going to make a plan. How much money you have to pay back. In a 13, you don't lose the house. In a 7, if your house is worth too much, then you risk of losing it. Losing the house. How come that happens? Okay, hunda hai? You want to explain how will you lose the house? Right. If your equity is above 165, same scenario. $500,000 is the house is worth. 300 is your mortgage balance. So 200 is your equity. You keep 165. So the difference is $35,000. So in a 7, you are not paying any money back. So the bankruptcy court will take your house. They'll try to sell and recover that $35,000. By doing 13, we prevent that from happening. We prevent that from taking your house and you pay back $35,000 in a period of 5 years or 3 years, whatever. So, ਜਿਹੜੀ bankruptcy planning ਦੀ ਗੱਲ ਆਉਂਦੀ ਹੈ ਉਹਦੇ 'ਚ ਤੁਸੀਂ ਜਿਹੜੇ ਵਕੀਲ ਕੋਲ ਜਾ ਰਹੇ ਹੋ ਉਹ ਵਕੀਲ ਦੀ ਜ਼ਿੰਮੇਵਾਰੀ ਹੈ ਤੁਹਾਨੂੰ ਇਹ ਸਮਝਾਉਣਾ ਕਿ ਤੁਸੀਂ ਕਿਸ ਹਾਲਾਤ 'ਚੋਂ ਜਿਹੜੀ ਚੈਪਟਰ 7 bankruptcy ਹੈ ਉਹਦੇ 'ਚ ਜੇ ਤੁਹਾਡੇ ਘਰ ਦੇ ਵਿੱਚੋਂ ਤੁਹਾਡਾ ਕਰਜ਼ਾ ਪੇ ਕਰਕੇ 1,65,000 ਤੋਂ ਉੱਤੇ ਪੇ ਹੋ ਚੁੱਕਿਆ ਹੈ ਤਾਂ ਜਾਂ ਤਾਂ ਉਹ ਕੈਸ਼ ਤੁਹਾਨੂੰ ਮੋੜਨਾ ਪਏਗਾ ਜਾਂ ਫਿਰ ਕੋਰਟ ਉਹਨੂੰ ਵੇਚ ਦੇਗੀ ਜੇ ਤੁਸੀਂ bankruptcy ਦੀ ਫਾਈਲਿੰਗ ਕਰ ਰਹੇ ਹੋ ਜਦ ਕਿ ਚੈਪਟਰ 13 ਦੇ ਵਿੱਚ ਤੁਸੀਂ ਉਹਨਾਂ ਦੇ ਵਾਸਤੇ ਇੱਕ ਪਲਾਨਿੰਗ ਦੇ ਰਹੇ ਹੋ ਜਿਵੇਂ ਉਹ 35,000 ਅਸੀਂ ਮਿਸਾਲ ਦੇ ਰਹੇ ਸੀਗੇ ਉਹਨੂੰ ਪਲਾਨ ਆਫ ਰੀਆਰਗੇਨਾਈਜੇਸ਼ਨ ਕੇ 5 ਸਾਲ ਦਾ ਪੀਰੀਅਡ ਤੇ ਉਹਦਾ ਪੇਮੈਂਟ ਪਲਾਨ ਬਣ ਜਾਏਗਾ ਤੇ ਤੁਹਾਡਾ ਘਰ ਬਚ ਜਾਏਗਾ ਤੁਹਾਡਾ ਘਰ ਬਚ ਜਾਏਗਾ ਔਰ ਮੈਂ ਇੱਕ ਵਾਰ ਫੇਰ ਯਾਦ ਕਰਾਦਾ ਅਸੀਂ ਉਹ ਰਾਸਤਿਆਂ ਦੀ ਤਲਾਸ਼ ਕਿਉਂ ਕਰ ਰਹੇ ਹਾਂ ਜਿਨ੍ਹਾਂ 'ਚ bankruptcy ਨਾ ਕਰਨੀ ਪਵੇ ਬਹੁਤ ਸਾਰੇ ਲੋਕ ਸਲਾਹ ਤੁਹਾਨੂੰ ਇਹ ਦੇ ਰਹੇ ਨੇ ਕਿ ਤੁਸੀਂ bankruptcy ਕਰੋ ਬਚ ਜਾਓਗੇ ਸਭ ਕੁਝ ਸਾਫ਼ ਹੋ ਜਾਏਗਾ ਫਿਰ 5-7 ਸਾਲਾਂ 'ਚ ਨਵੇਂ ਸਿਰਿਓਂ ਖੜੇ ਹੋ ਜਾਓ ਆਪਣਾ ਘਰ ਵੀ ਬਚਾ ਲਓਗੇ ਪਰ ਉਹ ਰਾਸਤਿਆਂ ਦੇ ਵਿੱਚ ਬਹੁਤ ਸਾਰੀਆਂ ਚੋਰ ਮੋਰੀਆਂ ਐਸੀਆਂ ਜਿਹੜੀਆਂ ਤੁਹਾਨੂੰ ਐਕਸਪਲੇਨ ਨਹੀਂ ਕੀਤੀਆਂ ਜਾ ਰਹੀਆਂ ਔਰ ਉਸ ਕੇਸ ਦੇ ਵਿੱਚ ਆ ਕੇ ਅਲਟੀਮੇਟਲੀ ਲੋਕਾਂ ਦੇ ਕੇਸਿਸ ਫਸ ਰਹੇ ਨੇ ਉਹ ਕਿੱਦਾਂ ਦੇ ਕੇਸ ਫਸ ਰਹੇ ਨੇ ਕਿੰਨੀ ਵੱਡੀ ਗਿਣਤੀ 'ਚ bankruptcy ਰਿਜੈਕਟ ਹੋ ਰਹੀਆਂ ਨੇ ਇਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ ਅਸੀਂ ਵਾਪਸ ਆਉਂਦੇ ਹਾਂ ਚਰਚਾ ਦਾ ਸਿਲਸਿਲਾ ਇੱਥੇ ਜਾਰੀ ਰਹੇਗਾ ब्रेक तो बाद चर्चा का सिलसिला फिर जारी है बहुत सारे अहम सवाल हाले बाकी ने हालांकि साढ़े को 10 मिनट का समय आ कुछ सवालों का मैं सीक्वेंस दस देवां जिन्हां ते मैं जाना चाहना जिन्हां ताकि लोगों को एक क्लीयर हो जाए कि बैंकरप्सी कितनी खतरनाक हो सी है कितनी फायदेमंद हो जी है जो चैप्टर 13 बैंकरप्सी हुई है तो कुछ इंपॉर्टेंट सवालों में जवाब जरूर जानना चाहना नंबर 1 आफ्टर बैंकरप्सी आफ्टर chapter 13 bankruptcy how long does it take to get your credit back and can you use your credit cards that you already had? All of your credit cards will be closed immediately after filing bankruptcy. Even in chapter 13? Even in chapter 13, yes, everything will be closed. After that, you may get an offer again. You may get that offer in 6 months of the filing bankruptcy. You may get an offer after 1 year of filing the bankruptcy. So if you get an offer, you should take one and then start using it again. You should not carry any balance. You should use it, pay off the full balance after 1 month, and then you reuse it. By doing that, you build your credit again. In a 7, all the cards will be closed after 3 months. Once you are out of the bankruptcy, you will definitely get an offer for new cards. You should take it and use it again. And after 2 years, many people are going to ask me this question probably, can I buy a house again? Yes, after 2 years, you should be able to buy a house again if you have enough credit and income. And that bankruptcy and that credit report stays on your credit for 7 years? Chapter 13 bankruptcy will stay on your credit report for 7 years. Chapter 7 will stay for 10 years. For 10 years. So, ਜਿਹੜਾ ਤੁਹਾਡੇ ਵਾਸਤੇ credit record ਜਿਹੜਾ ਆ ਖਰਾਬ ਹੋਣਾ ਜਿਹਨੂੰ ਅਸੀਂ ਕਹਿ ਦਿੰਦੇ ਆ
ਜਿਹੜੀ ਚੈਪਟਰ 13 ਬੈਂਕਰਪਸੀ ਉਹ 7 ਸਾਲ ਦੇ ਵਾਸਤੇ ਰਹਿ ਰਹੀ, ਚੈਪਟਰ 7 ਬੈਂਕਰਪਸੀ 10 ਸਾਲ ਦੇ ਵਾਸਤੇ ਰਹਿ ਰਹੀ ਆ। ਇਹਨਾਂ ਚੀਜ਼ਾਂ ਤੋਂ ਬਚਣ ਦੇ ਵਾਸਤੇ ਇੱਕ ਸਲਾਹ ਇਹ ਵੀ ਦਿੱਤੀ ਜਾਂਦੀ ਹੈ, ਜਿਹੜੀਆਂ ਇਲੀਗਲ ਸਲਾਹਾਂ ਜੀਆਂ ਮੂਰਖਾਨਾ ਸਲਾਹਾਂ ਦੇ ਵਿੱਚ ਹੈ ਕਿ ਬੈਂਕਰਪਸੀ ਤੋਂ ਪਹਿਲਾਂ ਚੰਗੇ ਸਾਰੇ ਆਪਣੇ ਕ੍ਰੈਡਿਟ ਕਾਰਡ ਜਿੰਨੇ ਹੈਗੇ ਸਵਾਈਪ ਕਰ ਲਓ, ਜਿੰਨਾ ਉਹਨੂੰ ਯੂਜ਼ ਕਰ ਸਕਦੇ ਹੋ ਕਰ ਲਓ। ਨਹੀਂ ਬਿਲਕੁਲ ਗਲਤ ਸਲਾਹ ਹੈ, ਔਰ ਇੱਕ ਅਟਰਨੀ ਨੂੰ ਤਾਂ ਕੁਐਸਚਨ ਪੁੱਛਣਾ ਵੀ ਨਹੀਂ ਚਾਹੀਦਾ। ਇਟਸ ਸੋ ਇਲੀਗਲ ਕਿ ਤੁਸੀਂ ਇੱਕ ਫਰਾਡ ਪਰਪਚੁਏਟ ਕਰਨ 'ਚ ਤੁਸੀਂ ਅਗਲੇ ਨੂੰ ਐਡਵਾਈਸ ਦੇ ਰਹੇ ਹੋ। ਸੋ ਡੈਫੀਨਿਟਲੀ ਨਾਟ। ਪਰ ਉਹਦੇ 'ਚ ਹੁੰਦਾ ਕੀ ਹੈ ਫਿਰ, ਜੇ ਕਿਸੇ ਬੰਦੇ ਨੇ ਕ੍ਰੈਡਿਟ ਕਾਰਡ ਸਵਾਈਪ ਕਰ ਲਏ, ਉਹਨਾਂ ਨੂੰ ਇਵੈਲੂਏਟ ਕਰ ਲਿਆ, ਉਹਨਾਂ ਨੂੰ ਇਕੁਇਟੀ 'ਚ ਕਨਵਰਟ ਕਰ ਲਿਆ, ਉਹ ਕੋਰਟ ਉਹ ਚੀਜ਼ ਆਬਜ਼ਰਵ ਕਰਦੀ ਹੈ ਕਿ ਤੁਸੀਂ ਫਾਈਲਿੰਗ ਵਾਸਤੇ ਪ੍ਰੋਸੀਡ ਨਹੀਂ ਕਰ ਸਕੋਗੇ ਅਗਰ ਬੀਤੇ ਕੁਝ ਮਹੀਨਿਆਂ ਦੇ ਵਿੱਚ ਬਿਫੋਰ ਫਾਈਲਿੰਗ ਬੈਂਕਰਪਸੀ ਤੁਹਾਡਾ ਰੈਕਾਰਡ ਸ਼ੋ ਕਰ ਰਿਹਾ ਕਿ ਪਿਛਲੇ 6 ਮਹੀਨਿਆਂ 'ਚ ਤੁਸੀਂ ਅੰਨੇਵਾਹ ਆਪਣੇ ਕ੍ਰੈਡਿਟ ਕਾਰਡ ਸਵਾਈਪ ਕੀਤੇ ਹੈ ਤੇ ਤੁਸੀਂ ਲਗਜ਼ਰੀ ਡਾਇਮੰਡਸ ਬਾਏ ਕੀਤੇ ਜਾ ਕੇ ਕੀਤਾ, ਤੁਹਾਡਾ ਪਲਾਨ ਅਪਰੂਵ ਨਹੀਂ ਹੋਏਗਾ। ਯੂ ਵੋਂਟ ਬੀ ਐਲੀਜੀਬਲ ਟੂ ਫਾਈਲ ਬੈਂਕਰਪਸੀ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਚੈਪਟਰ 7 ਬੈਂਕਰਪਸੀ ਦੀ ਜਿਹੜੀ 10 ਸਾਲ ਤੁਹਾਡੇ ਰੈਕੋਰਡ ਦੇ ਵਿੱਚ ਰਹਿ ਰਹੀ ਆ, ਤਾਂ ਉਹਦੇ ਵਿੱਚ ਕ੍ਰੈਡਿਟ ਬਿਲਡ ਕਰਨ ਵਾਸਤੇ ਨਵੇਂ ਸਿਰੋਂ ਮੌਕਾ ਕਿੰਨੀ ਦੇਰ ਬਾਅਦ ਮਿਲੇਗਾ? ਹੁਣ ਜਿੱਦਾਂ ਕਿ ਮੇਰੇ ਕਲੀਗ ਦੱਸ ਰਹੇ ਸੀਗੇ ਕਿ ਤੁਸੀਂ ਬੈਂਕਰਪਸੀ ਫਾਈਲ ਕੀਤੀ, you never know, maybe 6 ਮਹੀਨਿਆਂ ਤੋਂ ਬਾਅਦ ਮੇਲ ਦੇ ਵਿੱਚ ਲੈਟਰ ਆਈ ਹੋਵੇ ਅਪਲਾਈ ਫॉर ਅ ਕ੍ਰੈਡਿਟ ਕਾਰਡ, ਸੋ ਪ੍ਰੋਬਬਲੀ ਅ ਕੈਸ਼ ਕ੍ਰੈਡਿਟ ਕਾਰਡ ਤੁਸੀਂ ਅਪਲਾਈ ਕਰੋ, ਸ਼ਾਇਦ ਉਹ ਅਪਰੂਵ ਵੀ ਹੋ ਜਾਵੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਰਿਕਾਰਡ ਅੱਛਾ ਰੱਖੋ, ਲਿਮਿਟ ਉਹਨਾਂ ਦੀ ਵਰਤੋਂ ਨਾਲ ਦੇ ਨਾਲ ਪੇ ਆਫ ਕਰ ਦਿਓ ਸੇਮ ਮਹੀਨੇ, ਆਪਣੇ ਬੈਲੈਂਸ ਨਾ ਰੱਖੋ ਤੇ ਇਹ ਤੁਹਾਡੀ ਰਿਪੇਅਰ ਸਿਸਟਮ ਸਟਾਰਟ ਹੋ ਜਾਂਦਾ, ਤੁਸੀਂ ਦੁਬਾਰਾ ਆਪਣਾ ਕ੍ਰੈਡਿਟ ਬਿਲਡ ਕਰਨਾ ਸ਼ੁਰੂ ਕਰ ਦਿੰਦੇ ਹੋ। ਰਾਈਟ। ਸੋ ਉਹ ਕੰਮ ਤੁਸੀਂ ਸਿਲਸਿਲਾ ਜਾਰੀ ਰੱਖਦੇ ਹੋ 1.5 ਸਾਲ 2 ਸਾਲ, ਤੁਹਾਡਾ ਕ੍ਰੈਡਿਟ ਫਿਰ ਉੱਪਰ ਜਾਂਦਾ, ਬਿਲਡ ਹੁੰਦਾ ਔਰ ਇਵੈਂਚੁਅਲੀ ਤੁਸੀਂ ਆਪਣੇ ਨਾਰਮਲ ਟਰੈਕ ਤੇ ਵਾਪਸ ਆਉਂਦੇ ਹੋ। ਕੱਲ ਨੂੰ ਤੁਸੀਂ ਹੋਰ ਜਿੱਦਾਂ ਦੱਸ ਰਹੇ ਸੀ ਘਰ ਖਰੀਦਣਾ ਜਾਂ ਜੋ ਵੀ ਕਰਨਾ, ਤੁਹਾਡਾ ਕ੍ਰੈਡਿਟ ਫਿਰ ਬਿਲਡ ਅਪ ਹੋ ਜਾਂਦਾ ਹੈ ਤਰੀਕਿਆਂ ਨਾਲ। ਸੋ ਜਦੋਂ ਅਸੀਂ ਬੈਂਕਰਪਸੀ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਦੇ ਕੋਲ ਕੋਈ ਬੈਕਅਪ ਹੈ ਜਾਂ ਘਰ ਦੇ ਵਿੱਚ ਇੱਕ ਸੈਕੰਡ ਵਰਕਰ ਹੈ, ਇੱਕ ਫੈਮਿਲੀ ਮੈਂਬਰ ਹੈ ਜਿਹੜਾ ਕੰਮ ਕਰ ਰਿਹਾ ਹੈ, ਕਮਾਈ ਕਰ ਰਿਹਾ, ਸ਼ਾਇਦ ਉਹ ਤੁਹਾਨੂੰ ਸਪੋਰਟ ਕਰ ਦੇਵੇ। ਪਰ ਜਿਹੜੇ ਲੋਕ ਇਕੱਲੇ ਬ੍ਰੈਡ ਵਿਨਰ ਸੀਗੇ, ਜੋ ਫਾਈਲ ਕਰਦੇ ਨੇ ਤੇ ਆਖਰ ਨੂੰ ਰੋਟੀ ਕਿੱਦਾਂ ਖਾਣਗੇ, ਇਹ ਸਿਚੁਏਸ਼ਨ ਬਹੁਤ ਖਤਰਨਾਕ ਹੈ। ਅਸਲ 'ਚ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਉਹਨਾਂ ਦੇ ਹਾਲਾਤ ਦੇ ਵਿੱਚ ਮਿਸਟਰ ਹਬੀਬ, what I want to know is those 250 people who came for consultation with you, there might be a few people among them who are not able to make any money, and they're going for a bad credit or bankruptcy. So once they go for that bankruptcy, how would they be able to survive without the credit card, without their earnings at all? Is there something in the part of planning where they can try to secure some money for themselves? Some individuals do that. Some individuals take money out of the credit card, which is called cash advances. You can go to the credit card machine and then basically at ATM machine, and then you can take money out from the to prepare themselves for next 6 months or 1 year. Right, exactly. Some people do that. If you take cash advances, then you should make at least 6 payments minimum. Payment, and then you may not be able to file bankruptcy for at least 1 year. After 1 year you may be able to file it. You should not file immediately, but because the law states very clear, if you use $500 for any luxury purchase within 90 days before filing. So what if somebody is just trying to secure himself? So I'm sorry, what was it? What if somebody is just trying to secure his bread and butter for next 6 months or 1 year till he gets more credit? So you can do that, but you cannot use it for any luxury purposes. So you can buy food, you can buy gas, you can buy medication. Those are allowed purchases, but you cannot buy any luxury product. So bankruptcy ਦਾ ਮਤਲਬ ਸੜਕ ਤੇ ਆ ਜਾਣਾ ਨਹੀਂ ਹੈ, ਕੱਲਾ ਤੁਹਾਡਾ ਘਰ ਸਿਕਿਉਰ ਨਹੀਂ ਹੈ, ਤੁਹਾਡੀ ਰੋਟੀ ਦੀ ਸਿਕਿਉਰਿਟੀ ਜੋਗਾ ਕੁਝ ਹੋ ਸਕਦਾ ਹੈ। ਰਾਈਟ, ਐਗਜ਼ੈਕਟਲੀ। ਮਤਲਬ ਜਿਵੇਂ ਉਹਨਾਂ ਨੇ ਦੱਸਿਆ ਕਿ ਜੇ 6 ਕੈਸ਼ ਐਡਵਾਂਸਿਸ ਨੇ, ਰਾਈਟ, ਆਫ ਕੋਰਸ ਜਿੱਦਾਂ ਮੈਂ ਪਹਿਲੇ ਦੱਸ ਰਿਹਾ ਸੀਗਾ ਕਿ ਤੁਸੀਂ ਇਮੀਡੀਏਟਲੀ ਫਾਈਲ ਨਹੀਂ ਕਰ ਪਾਓਗੇ, ਐਟਲੀਸਟ ਯੂ ਵਿਲ ਵੇਟ ਫॉर ਅ ਈਅਰ ਉਹ ਕਰਨ ਤੋਂ ਬਾਅਦ ਬਿਫੋਰ ਯੂ ਫਾਈਲ। ਬਟ ਅਗੇਨ ਜਿਹੜਾ ਇੱਕ ਪੁਆਇੰਟ ਦੱਸਿਆ ਉਹਨਾਂ ਨੇ ਕਿ ਬੈਂਕਰਪਸੀ ਲਾਅ ਕਲੀਅਰ ਹੈ ਕਿ ਪਿਛਲੇ 90 ਦਿਨਾਂ ਦੇ ਵਿੱਚ ਜੇ ਤੁਸੀਂ $500 ਤੋਂ ਬਾਅਦ 500 ਜਾਂ 500 ਤੋਂ ਬਾਅਦ ਕਿਸੇ ਲਗਜ਼ਰੀ ਪਰਚੇਸ ਤੇ ਖਰਚਾ, ਯੂ ਆਰ ਨਾਟ ਐਲੀਜੀਬਲ ਟੂ ਫਾਈਲ।
ਸੋ ਦੈਟ ਐਲੀਜੀਬਿਲਟੀ ਅਚੀਵ ਕਰਨ ਵਾਸਤੇ ਪਹਿਲਾਂ ਤਾਂ ਤੁਸੀਂ ਸਾਰੀਆਂ ਜਿਹੜੀਆਂ ਕੰਡੀਸ਼ਨਸ ਮੀਟ ਕਰ ਰਹੇ ਹੋ ਉਸ ਤੋਂ ਬਾਅਦ ਇਹ ਜ਼ਰੂਰੀ ਹੈ ਕਿ ਤੁਸੀਂ ਇਹ ਵੀ ਸੋਚ ਕੇ ਚੱਲਣਾ ਹੈ। ਮੈਂ ਇਹ ਗੱਲ ਸਪੈਸ਼ਲੀ ਉਹਨਾਂ ਲੋਕਾਂ ਵਾਸਤੇ ਜ਼ਿਆਦਾ ਡਿਟੇਲ 'ਚ ਜਾ ਰਿਹਾ ਜਿਨ੍ਹਾਂ ਦੇ ਕੋਲ ਐਕਚੁਅਲੀ ਪੈਸਾ ਨਹੀਂ ਹੈ, ਜਿਹੜੇ ਐਕਚੁਅਲੀ ਉਸ ਖਤਰਨਾਕ ਸਿਚੁਏਸ਼ਨ 'ਚ ਹੈਗੇ ਨੇ ਕਿ ਉਹਨਾਂ ਦੇ ਕੋਲ ਸਿਰਫ ਘਰ ਹੀ ਬਚੇਗਾ ਤੇ ਉਸ ਤੋਂ ਬਾਅਦ ਰੋਜ਼ੀ ਰੋਟੀ ਦਾ ਢੰਗ ਨਹੀਂ ਹੈ, ਤਾਂ ਕੁਝ ਕੈਸ਼ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ ਜਿਹੜਾ ਤੁਹਾਨੂੰ 6 ਮਹੀਨੇ ਸਾਲ ਵਾਸਤੇ ਮਦਦ ਕਰੇਗਾ। ਰਾਈਟ। ਸੋ ਅਗੇਨ ਗੈਟਿੰਗ ਬੈਕ ਟੂ ਹਿਸ ਪੁਆਇੰਟ ਕਿ ਜੇ ਤੁਸੀਂ ਕੈਸ਼ ਵਿਡਰਾਲ ਕਰਦੇ ਹੋ ਟੂ ਕਵਰ ਫॉर दैट ਇਵੈਂਚੁਅਲਿਟੀ ਸਟਿਲ ਤੁਹਾਨੂੰ ਕੁਝ ਟਾਈਮ ਰੁਕਣਾ ਪਏਗਾ, ਐਟਲੀਸਟ ਸਾਲ ਦਾ ਗੈਪ ਪਾ ਕੇ ਬਿਫੋਰ ਕਿ ਤੁਸੀਂ ਆਪਣੀ ਬੈਂਕਰਪਸੀ ਫਾਈਲ ਕਰ ਸਕੋ। ਆਲਰਾਈਟ, ਸੋ ਆਖਰ ਦੇ ਵਿੱਚ what's the message for our audience? What do you want to suggest how people should proceed with their cases, not with bankruptcies, with their loans and their cases? For tax medallions, I would say you should put all of your documents together properly, your income, your expenses, your bank statements, and then try to negotiate it with the bank first. Do not surrender it immediately. Can an attorney help in that case if somebody is not educated enough? Absolutely. Because the attorney is going to do few things for you. He is going to decide what documents they are going to give to the creditor and what documents is going to hurt you. Because if you disclose too much information to the bank, and then if you attempt to file bankruptcy, that may backfire. So you should always try to do the right thing so that you don't give too much information. They are not your friends. So very important point. ਜੇ ਤੁਸੀਂ ਬੈਂਕਰਪਸੀ ਦੇ ਕੰਢੇ ਪਹੁੰਚ ਚੁੱਕੇ, ਤੁਹਾਨੂੰ ਮਹਿਸੂਸ ਹੋ ਰਿਹਾ ਆ ਜਾਂ ਤੁਹਾਨੂੰ ਕੋਈ ਬੈਂਕਰ ਸੁਜੈਸਟ ਕਰ ਰਿਹਾ, ਤਾਂ ਆਪਣੇ ਸਾਰੇ ਕਾਗਜ਼ਾਤ ਬੈਂਕਰ ਕੋਲ ਲੈ ਕੇ ਨਾ ਜਾਓ, ਆਪਣੇ ਵਕੀਲ ਕੋਲ ਜਾਓ ਜਿਹਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਤੁਹਾਨੂੰ ਸਮਝਾਵੇ ਤੁਸੀਂ ਕਿਹੜਾ ਕਾਗਜ਼ ਦੇਣਾ ਕਿਹੜਾ ਨਹੀਂ ਦੇਣਾ ਹੈ। ਮਨਮੀਤ ਸਾਹਿਬ, ਜਿਹੜੀ ਗੱਲ ਅਸੀਂ ਕਰ ਰਹੇ ਸੀ ਅਲਟੀਮੇਟਲੀ ਰੋਟੀ ਬਚਾਉਣ ਦੀ, ਜਿਹੜੇ ਇਨਸਾਨ ਦਾ ਇਹ ਹਾਲਾਤ ਹੋ ਗਿਆ ਆ, ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਬੈਂਕਰ ਕੋਲ ਨਾ ਜਾਵੇ, ਵਕੀਲ ਕੋਲ ਜਾਵੇ। ਵਕੀਲ ਕਰਨਾ ਕਿੰਨਾ ਕੁ ਮਹਿੰਗਾ ਪਏਗਾ ਅਲਟੀਮੇਟਲੀ? ਦੇਖੋ ਜੀ, ਜੋ ਪੁਆਇੰਟ ਆ ਸੀਗਾ ਬੇਸਿਕਲੀ ਕਿ ਜਿਹੜਾ ਪਹਿਲਾ ਸਟੈਪ ਤੁਸੀਂ ਚੱਕਦੇ ਹੋ ਕਿ ਮੈਂ ਲੈਂਡਰ ਦੇ ਨਾਲ ਇੱਕ ਡਿਸਕਸ਼ਨ ਇਨੀਸ਼ੀਏਟ ਕਰ ਲਾਂ ਕਿ ਸ਼ਾਇਦ ਲੈਂਡਰ ਮੇਰੇ ਨਾਲ ਵਰਕ ਕਰਨ ਨੂੰ ਤਿਆਰ ਹੋਵੇ, ਜਿਹੜਾ ਲੋਨ ਮੋਡੀਫਾਈ ਕਰਨਾ ਜਾਂ ਮੇਰੀ ਪੇਮੈਂਟ ਘਟਾਉਣਾ। ਸੋ ਜਿੱਦਾਂ ਕਿ ਮੇਰੇ ਕਲੀਗ ਨੇ ਪੁਆਇੰਟ ਰੇਜ਼ ਕੀਤਾ ਕਿ ਉਹ ਵੀ ਚਾਹੇ ਸਟੈਪ ਜਿੰਨਾ ਸਿੰਪਲ ਲੱਗੇ ਪਰ ਲਾਇਰਸ ਵਿੱਚ ਇੰਗੇਜਡ ਹੋਣ ਤੇ ਜਿਹਨਾਂ ਨੂੰ ਉਹਨਾਂ ਡਾਕੂਮੈਂਟਸ ਦਾ ਪਤਾ ਆ, ਪ੍ਰੋਫੈਸ਼ਨਲ ਐਡਵਾਈਸ ਕਿਸੇ ਵੀ ਪ੍ਰੋਫੈਸ਼ਨਲ ਦੀ ਹਮੇਸ਼ਾ ਹੀ ਬੜੀ ਹੈਲਪ ਕਰਦੀ ਹੈ ਕਿ ਕਿੰਨੀ ਇਨਫੋਰਮੇਸ਼ਨ ਰਿਵੀਲ ਕਰਨੀ ਹੈ, ਕਿਸ ਹੱਦ ਤੱਕ ਕਰਨੀ ਹੈ ਨਾ, ਕਿ ਕੱਲ ਨੂੰ ਜੇ ਤੁਹਾਡਾ ਲੋਨ ਮੋਡੀਫਿਕੇਸ਼ਨ ਦਾ ਜਿਹੜੀ ਗੱਲਬਾਤ ਹੈ ਜੇ ਉਹਦੇ 'ਚ ਤੁਹਾਨੂੰ ਕਾਮਯਾਬੀ ਨਾ ਮਿਲਣੀ ਹੋਵੇ ਤੇ ਕੱਲ ਨੂੰ ਇਹ ਕੇਸ ਬੈਂਕਰਪਸੀ ਵਾਲੇ ਪਾਸੇ ਜਾਣਾ ਹੋਵੇ ਤੇ ਇੰਨੀ ਜ਼ਿਆਦਾ ਇਨਫੋਰਮੇਸ਼ਨ ਨਾ ਡਿਸਕਲੋਜ਼ ਹੋ ਚੁੱਕੀ ਹੋਵੇ ਜਿਹੜੀ ਕੱਲ ਨੂੰ ਤੁਹਾਨੂੰ ਕੇਸ ਦੇ ਵਿੱਚ ਬਿਲਕੁਲ ਹੀ ਖਾਲੀ ਕਰ ਦੇਵੇ, ਜਿਹੜੀ ਤੁਹਾਨੂੰ ਹਰਟ ਕਰੇ, ਜਿਹੜਾ ਤੁਹਾਡਾ ਕੇਸ ਵੀਕ ਬਣਾਵੇ ਬੈਂਕਰਪਸੀ ਕੋਰਟ ਦੇ ਵਿੱਚ। ਸੋ ਜਿੱਥੋਂ ਤੱਕ ਰਹੀ ਫੀਸ ਦੀ ਗੱਲ, ਆਈ ਡੋਂਟ ਥਿੰਕ ਵੀ ਆਰ ਅਲਾਉਡ ਟੂ ਡਿਸਕਸ ਫੀ। ਨਹੀਂ, ਮੈਂ ਜਨਰਲੀ ਇਹ ਜਾਣਨਾ ਚਾਹੁੰਦਾ ਕਿਉਂਕਿ ਲੋਕਾਂ ਦੇ ਦਿਮਾਗ 'ਚ ਇਹ ਹੁੰਦਾ ਹੈ ਕਿ ਜੇ ਅਸੀਂ ਮੁੜ ਕੇ ਵਕੀਲਾਂ ਕੋਲ ਜਾ ਕੇ ਹੋਰ ਜ਼ਿਆਦਾ ਸਾਨੂੰ ਬਹੁਤ ਜ਼ਿਆਦਾ ਐਕਸਪੈਂਸਿਵ ਪੈ ਜਾਏਗਾ। ਇਜ਼ ਇਟ ਟੂ ਐਕਸਪੈਂਸਿਵ ਜਾਂ ਅਫੋਰਡੇਬਲ ਹੋ ਸਕਦਾ ਉਸ ਬੰਦੇ ਵਾਸਤੇ? ਲੈਟ ਮੀ ਆਨਸਰ ਇਟ ਦੈਟ ਵੇ, ਯੂ ਸੇਵ ਇਨ ਦ ਲੌਂਗ ਰਨ। or also most of the consultations we do free. So if you come to office, you would want to talk to us for 10, 15, 20, 30 minutes. We do the free. And you let them know the expenses also. Yes, then we would let them know how much would be the expenses. Okay, so ਤੁਹਾਡਾ ਮੈਸੇਜ ਮੈਂ ਜ਼ਰੂਰ ਜਾਣਨਾ ਚਾਹੁੰਦਾ, ਪੰਜਾਬੀ ਤੁਸੀਂ ਸਮਝਾ ਸਕਦੇ ਹੋ ਲੋਕਾਂ ਨੂੰ ਕਿ ਆਖਰ ਦੇ ਵਿੱਚ ਜੇ ਹੋਏ ਇਸ ਹਾਲਾਤ ਦੇ ਵਿੱਚ ਪਹੁੰਚ ਚੁੱਕੇ ਨੇ ਤਾਂ ਕੀ ਕਰਨ? ਸੋ ਡੈਫੀਨੇਟਲੀ ਆਪਣੇ ਜਿੱਦਾਂ ਮੇਰੇ ਕਲੀਗ ਦੱਸ ਰਹੇ ਸੀਗੇ, ਆਪਣੇ ਸਾਰੇ ਡਾਕੂਮੈਂਟਸ ਅੱਛੀ ਤਰ੍ਹਾਂ ਆਰਗੇਨਾਈਜ਼ ਹੋਏ ਹੋਣ, ਤੁਹਾਡੀਆਂ ਅਰਨਿੰਗਸ, ਤੁਹਾਡੇ ਐਕਸਪੈਂਸਿਸ, ਡੈਫੀਨੇਟਲੀ ਇੱਕ ਪ੍ਰੋਫੈਸ਼ਨਲ ਜੇ ਤੁਹਾਡੇ ਬਿਹਾਫ ਤੇ ਤੁਹਾਡੇ ਲੈਂਡਰ ਨਾਲ ਗੱਲ ਕਰ ਰਿਹਾ ਤੁਹਾਨੂੰ ਮੋਡੀਫਿਕੇਸ਼ਨ ਦਵਾਉਣ ਵਾਸਤੇ। ਸੋ ਇੱਕ ਪ੍ਰੋਫੈਸ਼ਨਲ ਦਾ ਕੰਮ ਜ਼ਮੀਨ ਅਸਮਾਨ ਦਾ ਫਰਕ ਪੈਂਦਾ ਉਹਦੇ ਵਿੱਚ। ਤੇ ਸਰੈਂਡਰ ਵਾਲੇ ਪਾਸੇ ਜਲਦੀ ਨਾ ਤੁਰੋ ਕਿਉਂਕਿ ਜੇ ਉਹ ਤੁਹਾਡੀ ਰੋਜ਼ੀ ਰੋਟੀ ਹੈ, ਤੁਹਾਡੇ ਕੋਲ ਹੋਰ ਕੋਈ ਜ਼ਰੀਆ ਨਹੀਂ ਹੈਗਾ ਕਮਾਈ ਦਾ। ਸੋ ਤੁਹਾਡੀ ਪਹਿਲੀ ਐਫਰਟ ਇੱਕ ਲੈਂਡਰ ਕੋਲੋਂ ਇੱਕ ਮੋਡੀਫਿਕੇਸ਼ਨ ਲੈਣ ਵਾਲੇ ਪਾਸੇ ਹੋਣੀ ਚਾਹੀਦੀ ਹੈ। ਤੇ ਜੇ ਉਹਦੇ ਵਿੱਚ ਕਾਮਯਾਬੀ ਨਾ ਮਿਲੇ ਫਿਰ ਤੁਸੀਂ ਸੈਕੰਡਰੀ ਆਪਸ਼ਨਸ ਕੰਸੀਡਰ ਕਰ ਸਕਦੇ ਹੋ ਕਿ ਆਪਣਾ ਤੁਸੀਂ ਸਰੈਂਡਰ ਵਾਲੇ ਪਾਸੇ ਤੁਰਨਾ ਹੈ,
ਜਾਂ ਜੋ ਵੀ ਤੁਹਾਡੇ ਇੰਡੀਵਿਜੂਅਲ ਸਰਕਮਸਟੈਂਸ ਕੰਸਲਟੇਸ਼ਨ ਪਹਿਲਾਂ ਜ਼ਰੂਰੀ ਹੈ ਹਾਂ ਐਬਸੋਲੂਟਲੀ ਹਾਂਜੀ ਆਲਰਾਈਟ ਸੋ ਜਿਹੜੀ ਗੱਲ ਇਹ ਸ਼ੁਰੂ ਹੋਈ ਹੈ ਬੇਸਿਕਲੀ ਇਹ ਮਸਲਾ ਕਿਉਂ ਸ਼ੁਰੂ ਹੋਇਆ ਚਰਚਾ ਦੇ ਵਿੱਚ ਕਿਉਂਕਿ ਜੋ ਜਾਣਕਾਰੀ ਸਾਡੇ ਕੋਲ ਪਹੁੰਚੀ ਸੀ ਹੋਈ ਸੀ ਕਿ ਸੈਂਕੜਿਆਂ ਦੀ ਗਿਣਤੀ 'ਚ ਯੈਲੋ ਕੈਬ ਓਨਰਸ ਜਿਹੜੇ ਨੇ ਉਹ ਬੈਂਕਰਪਸੀਆਂ ਵੱਲ ਜਾ ਰਹੇ ਨੇ ਕਿਉਂਕਿ ਲੋਨ ਡਬਲ ਜਾਂ ਟ੍ਰਿਪਲ ਹੋ ਚੁੱਕੇ ਨੇ ਡਬਲ ਲੇਅਰਡ ਹੋ ਚੁੱਕੇ ਨੇ ਤੇ ਕਰਜ਼ੇ ਚੁਕਾਉਣ ਵਾਸਤੇ ਹੁਣ ਕਮਾਈ ਨਹੀਂ ਹੋ ਰਹੀ ਸੋ ਹਾਲਾਤ ਜਿਹੜੇ ਨੇ ਉਹ ਇੰਨੇ ਖਤਰਨਾਕ ਵੀ ਹੋ ਚੁੱਕੇ ਨੇ ਕਿ ਸ਼ਾਇਦ ਤੁਸੀਂ ਆਪਣਾ ਘਰ-ਬਾਰ ਗਵਾ ਲਓ ਜੇ ਤੁਸੀਂ ਗਲਤ ਸਲਾਹ ਦੇ ਉੱਤੇ ਚੱਲੋ ਦੋਸਤਾਂ ਦੀ ਜਾਣ ਪਛਾਣ ਵਾਲੇ ਲੋਕਾਂ ਦੀ ਸਲਾਹ ਦੇ ਉੱਤੇ ਨਾ ਚੱਲੋ ਇੱਕ ਪ੍ਰੋਪਰ ਵਕੀਲ ਦੇ ਕੋਲ ਜਾਓ ਔਰ ਦੂਸਰੀ ਗੱਲ ਜਿਹੜੀ ਇੰਪੋਰਟੈਂਟ ਕਹੀ ਹੈ ਆਮ ਤੌਰ ਤੇ ਇਹ ਪਰਸੈਪਸ਼ਨ ਹੈ ਕਿ ਵਕੀਲ ਬਹੁਤ ਮਹਿੰਗਾ ਪਏਗਾ ਤਾਂ ਤੁਹਾਨੂੰ ਅੱਧੇ ਘੰਟੇ ਦੇ ਵਾਸਤੇ 15-20 ਮਿੰਟ ਦੇ ਵਾਸਤੇ ਕੰਸਲਟੇਸ਼ਨ ਫ੍ਰੀ ਮਿਲ ਰਹੀ ਹੈ ਯੂ ਕੈਨ ਜੱਜ ਫਰੋਮ ਦੇਅਰ ਕਿ ਤੁਹਾਨੂੰ ਕਿੰਨਾ ਕੁ ਮਹਿੰਗਾ ਪੈ ਰਿਹਾ ਆ ਔਰ ਉੱਥੋਂ ਤੁਹਾਨੂੰ ਅੰਦਾਜ਼ਾ ਵੀ ਲੱਗ ਜਾਂਦਾ ਹੈ ਕਿ ਇਨਸਾਨ ਤੁਹਾਡੇ ਨਾਲ ਇਮਾਨਦਾਰੀ ਨਾਲ ਗੱਲ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ ਸੋ ਫਿਲਹਾਲ ਇੰਨੀ ਸਾਰੀ ਜਾਣਕਾਰੀ ਦੇ ਵਾਸਤੇ ਵਰਕਿੰਗ ਡੇ ਦੇ ਉੱਤੇ ਸਮਾਂ ਕੱਢ ਕੇ ਸਾਡੇ ਕੋਲ ਆਏ ਹੋਏ ਅਹਿਸਾनुल ਹਬੀਬ ਸਾਹਿਬ ਮਨਮੀਤ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਫॉर ਬ੍ਰਿੰਗਿੰਗ ਅਸ ਇਨ ਯੂ ਮੋਸਟ ਵੈਲਕਮ ਔਰ ਅਸੀਂ ਅਗਲੇ ਐਪੀਸੋਡ ਦੇ ਵਿੱਚ ਫਿਰ ਕਿਸੇ ਵੱਖਰੇ ਇਸ਼ੂ ਤੇ ਮਿਲਾਂਗੇ ਫਿਲਹਾਲ ਧੰਨਵਾਦ